जी स्टूडेंट्स अस्सलाम वालेकुम। अच्छा जी, असी कल पढ़िया सी PMS दे विच पंजाबी बोली दा पिछोकड़ या पंजाबी जबान दी तारीख या पंजाबी जबान दी कहानी। ऐ तुसी अगर पुराने पेपर अप टू डेट्स वेखो 5 साल दे, ते उहदे विच मुख्तलिफ अंदाज नालो हर बारी क्वेश्चन पुछदा है। मसलन CSS दे विच ते सीधा साधा सवाल हुंदा है कि पंजाबी बोली दे पिछोकड़ बारे तुसी की जानते हो, लेकिन PMS विच उह हर बारी थोड़ा जिहा चेंज कर दिंदा है। मसलन एक बार उन्हें कहा कि पंजाबी जबान की तारीफ बयान करो, एक बार उन्हें स्पैसीफिक कर दिता सी कि पंजाबी जबान दरावड़ी टब्बर नाल या ग्रोह नाल तलक रखती है, तुहाडा इस बारे की ख्याल है। और इस तरह एक बार उन्हें कह दिता पंजाबी आरियाई जबान है, वजाहत करो या इस नज़रिए डिफेंड करो। सो मुख्तलिफ तरीके क्वेश्चन पूछ लैंदा है, मटीरियल यह हुई यानी एंड समझ लवो कि PMS वाले स्टूडेंट्स का यह जो टॉपिक है वह कल वाला क्वेश्चन और मिक्स होकर क्वेश्चन बनेगा। वो कल वाले क्वेश्चन का एक सफे विच खुलासा लिखा है। मिसाल के तौर पर असं यह वेखने कि पंजाबी उत्ते दूजिया जबाना के असरात थले अलग अलग डिस्कस किए हैं, लेकिन वह असरात डिस्कस करन तो पहले ना थोड़ी जी ग्राउंड बनानी होंगी है क्वेश्चन की। वो ग्राउंड उहदे तो बनेगी जिहड़ा असीं कल क्वेश्चन पढ़िया सी। पंजाब धरती उत्ते मुढ़ कदीम तो मुख्तलिफ तहजीबां दे परछावे पैंदे रहे, इत्थे मुख्तलिफ कौमां मुख्तलिफ वेलियां विच हमलावरां दी इनवेडर्स दी सूरत विच आईयां ते मुकामी लोकां उत्ते अपना तसल्लत कायम करके अग लैण आई घरवाली बन बैठी। ऐ प्रोवर्ब है, यानी इत्थे आए वेख्या सुनिया उन्हां महसूस कीता गया बड़ा आबाद इलाका, इंडस सिविलाइजेशन जिहड़ी दरिया भी है पहाड़ भी है आबो हवा भी साजगार है, यानी हर तरह का इत्थे सब्जा भी और सब कुछ। सो जड़ी भी कौम आई उहदा फिर वापस जाण नूं दिल नहीं कीता। कल मैनूं किसी ने क्वेश्चन पुछिया सी कि पंजाब उत्ते किन्नियां कौमां ने मुख्तलिफ अदवार विच हमला कीता, ते मैं दस्सिया सी कि 55 कौमां। ऐ उहो ही 55 विचों कोई 8-10 वड्डियां वड्डियां कौमां या ग्रोह ने या लैंगुएजिज ने जिन्हां ने पंजाबी उत्ते असरात मुरतब कीते, वो असीं अज डिस्कस करांगे। किसी का माए कौन है जी, मैं काफ़ी कोशिश कर चुकी हूँ, मेरे को नहीं ऑफ होया तो खुद पा खुद ही कर लो। जी जिहड़े भी इत्थे आए उन्हां दा फिर वापस जाण नूं दिल नहीं कीता। नस्लियात यानी एंथ्रोपोलॉजिस्ट ते लसानी लिंग्विस्टिक्स के हवाले नाल जिन्हां ने तहकीक कीती, उहदे विच आर्कियोलॉजिस्ट भी शामिल ने जिन्हां ने पंडरात दरियाफ्त कीते, उन्हां सारिआं ने दस्सिया कि बाहरी हमलावरां की आमद तो पहला इस इलाके विच मुकामी तहजीबां या कबायल शुरू तो ही आबाद सी। लिसानी तकाबली जायजा लिंग्विस्टिक्स के हवाले नाल कंपैरेटिव स्टडी जिन्हां ने की, वह कहिंदे ने अज सानूं इस हवाले नाल काफ़ी जानकारी मिल गई है कि कीड़ी कीड़ी जबान बोलण वाले लोग कदों कदों इस इलाके विच आए और वह किवें पॉसीबल होया। वह आर्कियालोजी की वजह तो पॉसीबल होया जिन्हां ने खंडरात दरियाफ्त किए और दसिया कि मुख्तलिफ इलाकिया सॉरी मुख्तलिफ जमाने या मुख्तलिफ अहद नाल तलक रखने वाले लोग सी जिहड़े इत्थे आए और फिर किसी वजह तो किसी नाकहानी आफत की वजह तो तबाह हो गए, फिर वह तहजीब दफन हो गई, फिर नवे लोग आ गए, फिर दफन हो गई। इस तरह 1922 में जिसले खुदाई के दौरान हड़प्पा दियां तीन तहवां तीन परतां दरियाफ्त हुईयां तो पता लग गया कि मुख्तलिफ अदवार विच अलग अलग कौमां अलग अलग तहजीबों सकाफत रखन वालियाँ अलग अलग जबान बोलन वालियाँ और अलग अलग नस्ली ग्रोह इस इलाके विच आते रहे ने। अच्छा जी, यह एक मनी पर मनी हकीकत है। कल भी असीं इहदा डिस्कस कीता सी कि जबाना की तश्कील का सफर सदियां उत्ते मोहित होंदा, यानी एक दिन विच जबान नहीं बन जाती या एक दिन विच जबान उत्ते असरात मुरतब नहीं होंदे, अरसे बाद जाके प्रोसीजर मुकम्मल होंदा। जबाना हमेशा अपने हमसाया जबाना कोलों मुतासर होंदियां ने और लफजाली यानी वकैबलरी का आपस में वटांदरा कहिंदे ने लैण देन करन नूं एक्सचेंज करन नूं लफ्ज़ एक्सचेंज करदियां रहिंदियां ने। पंजाबी जबान मुख्तलिफ अदवार विच वखो वख जबाना कोलों मुतासर हुई, इन्हें जखीरा अल्फाज दूजिया जबाना नूं दान भी किया ते अपनाया भी, यानी यह नहीं है कि सिर्फ पंजाबी विच दूसरिया जबाना के अल्फाज आए और पंजाबी लफ्ज़ किसी जबान च शामिल नहीं हुए। कल असी एक जुमला पढ़िया सी मुहम्मद आसफ खान का कि ऋग्वेद विच मुकामी कबायल का जिक्र मौजूद है और मुकामी लैंग्वेज यानी गैर आरियाई जबान के लफज भी मौजूद ने। इस तो जाहिर होंदा है कि जिहड़ियां लोकल लैंग्वेजेस सी
ਉਹਨਾਂ ਨੇ ਵੀ ਇਨਵੇਡਰ ਜਾਂ ਹਮਲਾਵਰ ਜਾਂ ਆਰੀਅਨ ਜਿਹੜੇ ਸੀ ਉਹਨਾਂ ਦੀ ਜ਼ਬਾਨ ਉੱਤੇ ਆਪਣੇ ਅਸਰਾਤ ਮੁਰੱਤਬ ਕੀਤੇ ਸੀ। ਜਿਸ ਵੇਲੇ ਲੈਣ ਦੇਣ ਹੁੰਦਾ ਹੈ ਨਾ, ਜਿਸ ਵੇਲੇ ਤਬਾਦਲਾ ਖਿਆਲ ਹੁੰਦਾ, ਜਦੋਂ ਇੱਕ ਦੂਸਰੇ ਨਾਲ ਮਿਲਣਾ ਮਿਲਾਉਣਾ ਹੋਏ, ਤੁਸੀਂ ਅੱਜ ਆ ਕੇ ਚਾਈਨਾ ਰਹਿਣ ਲੱਗ ਪਵੋ ਤੇ ਸਾਲ ਬਾਅਦ ਵਾਪਸ ਆਵੋ ਤੇ ਜ਼ਰੂਰ ਕੁਝ ਨਾ ਕੁਝ ਚਾਈਨੀਜ਼ ਲੈਂਗੁਏਜ ਸਿੱਖ ਕੇ ਆਓਗੇ, ਕਿਉਂਕਿ ਜਿਸਲੇ ਤੁਸੀਂ ਆਪਣਾ ਮਾਫੀਓ ਜ਼ਮੀਰ ਬਿਆਨ ਕਰਨਾ ਹੈ, ਤੁਸੀਂ ਐਕਸਚੇਂਜ ਕਰਨੀ ਹੈ ਕਿਸੇ ਚੀਜ਼, ਇਜ਼ਹਾਰੇ ਖਿਆਲ ਕਰਨਾ ਹੈ, ਤਬਾਦਲਾ ਖਿਆਲ ਕਰਨਾ ਹੈ, ਤੇ ਤੁਹਾਨੂੰ ਜ਼ਰੂਰ ਅਗਲੇ ਦੀ ਜ਼ਬਾਨ ਸਿੱਖਣੀ ਪਏਗੀ ਔਰ ਆਪਣੀ ਲੈਂਗੁਏਜ ਉਹਨੂੰ ਸਿਖਾਉਣੀ ਪਏਗੀ। ਇਸ ਸਿਲਸਿਲੇ ਵਿੱਚ ਮੁਕਾਮੀ ਤੌਰ ਤੇ ਬੋਲੀ ਜਾਣ ਵਾਲੀ ਜ਼ਬਾਨ ਪੰਜਾਬੀ ਦਾ ਸਭ ਨਾਲੋਂ ਪਹਿਲਾਂ ਲਿਸਾਨੀ ਤੇ ਤਹਿਜ਼ੀਬੀ ਵਾ ਦਰਾਵੜਾਂ ਨਾਲ ਤੇ ਫਿਰ ਆਰੀਆਵਾਂ ਦੀ ਜ਼ਬਾਨ ਸੰਸਕ੍ਰਿਤ ਨਾਲ ਪਿਆ। ਕੱਲ ਇਹ ਡਿਸਕਸ ਹੋਇਆ ਸੀ ਕਿ ਸਭ ਤੋਂ ਪਹਿਲੇ ਦਰਾਵੜ ਡ੍ਰੇਵਿਡੀਅਨਸ ਇਹਨਾਂ ਨੂੰ ਕਹਿੰਦੇ ਨੇ, ਔਰ ਉਸ ਤੋਂ ਬਾਅਦ ਫਿਰ ਆਰੀਅਨਸ ਇਸ ਇਲਾਕੇ ਵਿੱਚ ਆਏ ਸੀ। ਇਸ ਤੋਂ ਬਾਅਦ ਇਹ ਸਿਲਸਿਲਾ ਟੁਰ ਪਿਆ, ਲਿਹਾਜ਼ਾ ਸੰਸਕ੍ਰਿਤ ਪਾਲੀ ਯੂਨਾਨੀ, ਇਹ ਪਾਲੀ ਜਿਹੜੀ ਆ ਬੁੱਧ ਮਤ ਮਜ਼ਹਬ ਵਾਲਿਆਂ ਦੀ ਜ਼ਬਾਨ ਸੀ ਔਰ ਬੁੱਧ ਮਤ ਦੀ ਸਰਕਾਰੀ ਔਫੀਸ਼ਲ ਔਰ ਮਜ਼ਹਬੀ ਲੈਂਗੁਏਜ ਸੀ। ਜਿਸ ਤਰ੍ਹਾਂ ਦੀਨ ਇਸਲਾਮ ਦੀ ਅਰਬੀ ਜ਼ਬਾਨ ਹੈ, ਬੁੱਧ ਮਤ ਵਾਲਿਆਂ ਨੇ ਆਪਣੀ ਮਜ਼ਹਬੀ ਜ਼ਬਾਨ ਪਾਲੀ ਜ਼ਬਾਨ ਨੂੰ ਬਣਾਇਆ ਸੀ। ਯੂਨਾਨੀ, ਤੁਰਕੀ, ਅਰਬੀ, ਫਾਰਸੀ ਤੇ ਅੰਗਰੇਜ਼ੀ ਦਾ ਅਸਰ ਵੀ ਪੰਜਾਬੀ ਜ਼ਬਾਨ ਉੱਤੇ ਪਿਆ। ਹੁਣ ਥੱਲੇ ਇਹੋ ਹੀ ਸਾਰਾ ਡਿਸਕਸ ਕੀਤਾ ਹੋਇਆ ਹੈ, ਤਰੀਕਾਕਾਰ ਇਹੋ ਹੀ ਹੋਏਗਾ। ਮਿਸਾਲ ਦੇ ਤੌਰ ਤੇ ਅਗਰ ਉਹ ਸਭ ਤੋਂ ਪਹਿਲਾਂ ਇਹ ਮੁੰਡਾ ਜਾਂ ਮੁੰਡਾਰੀ, ਕੱਲ ਮੈਂ ਤੁਹਾਨੂੰ ਦੱਸਿਆ ਸੀ ਕਿ ਮੁਖਤਲਿਫ ਲੋਕਲ ਕਬਾਇਲ ਸੀ, ਸ਼ਾਇਦ ਇੱਥੇ ਵਿੱਚ ਨਾਂ ਵੀ ਲਿਖਿਆ ਹੋਏ। ਹਾਂਜੀ ਬਿਲਕੁਲ ਹੈ, ਇਹ ਵੇਖੋ ਮੈਂ ਸਟਾਰਟ ਤੋਂ ਦੱਸ ਦਿੰਦਾ ਤੁਹਾਨੂੰ। ਹੜੱਪਾ ਤੇ ਮੌਂਜੋਦਾੜੋ, ਜਿਨ੍ਹਾਂ ਨੂੰ ਮਜਮੂਈ ਤੌਰ ਤੇ ਵਾਦੀਏ ਸਿੰਧ ਦੀ ਤਹਿਜ਼ੀਬ ਦਾ ਨਾਂ ਦਿੱਤਾ ਗਿਆ ਹੈ, ਔਰ ਫਿਰ ਬਲੋਚਿਸਤਾਨ ਦੇ ਇਲਾਕੇ ਵਿੱਚ ਹੈ ਆਮਰੀ ਤੇ ਨਾਲ, ਇਹ ਦੋ ਤਹਿਜ਼ੀਬਾਂ ਇਹ ਬਲੋਚਿਸਤਾਨ ਦੇ ਇਲਾਕੇ ਵਿੱਚ ਨੇ। ਇੱਥੋਂ ਦਰਿਆਫਤ ਹੋਣ ਵਾਲੀ ਤਹਿਜ਼ੀਬ ਹੜੱਪਾ ਤੇ ਮੌਂਜੋਦਾੜੋ ਸਭ ਤੋਂ ਕਦੀਮ ਨੇ। ਇਹਦੇ ਤੋਂ ਇਲਾਵਾ ਸਿੰਧ ਦੇ ਇਲਾਕੇ ਕੋਲ ਡੀਜੀ ਤੋਂ ਬਰਾਮਦ ਹੋਣ ਵਾਲੇ ਖੰਡਰਾਤ ਤੇ ਬਿਲਕੁਲ ਇਹਨਾਂ ਨਾਲ ਹੀ ਮਿਲਦੇ ਜੁਲਦੇ ਹੜੱਪਾ ਪੰਜਾਬ ਦੇ ਵਿੱਚ, ਰੋਪੜ ਭਾਰਤੀ ਇੰਡੀਅਨ ਪੰਜਾਬ ਵਿੱਚ, ਕਾਲੀ ਬੰਗਨ ਰਾਜਸਥਾਨ ਦੇ ਇਲਾਕੇ ਵਿੱਚ, ਇਹ ਉਹਨਾਂ ਇਲਾਕਿਆਂ ਦੇ ਨਾਂ ਨੇ ਜਿੱਥੋਂ ਖੰਡਰਾਤ ਦਰਿਆਫਤ ਹੋਏ ਨੇ। ਲੋਥਲ ਮਹਾਰਾਸ਼ਟਰ ਵਿੱਚ ਇੰਡੀਆ, ਔਰ ਇਸੇ ਤਰ੍ਹਾਂ ਹਰ ਜਗ੍ਹਾ ਦੇ ਜਿਹੜੇ ਖੰਡਰਾਤ, ਹੜੱਪਾ ਦੇ ਖੰਡਰਾਤ ਜਿਹੜੇ ਨੇ, ਇਹਨਾਂ ਸਭ ਤੋਂ ਗਹਿਰੇ ਯਾਨੀ ਖੁਦਾਈ ਦੇ ਦੌਰਾਨ ਸਭ ਤੋਂ ਗਹਿਰਾਈ ਹੜੱਪਾ ਦੇ ਖੰਡਰਾਤ ਦੀ ਮਿਲੀ ਹੈ। ਯਾਨੀ ਕੀ ਮਤਲਬ ਹੈ ਕਹਿਣ ਦਾ ਕਿ ਸਭ ਤੋਂ ਕਦੀਮ ਤਹਿਜ਼ੀਬ ਹੜੱਪਾ ਸੀ। ਲਿਹਾਜ਼ਾ ਇਹ ਕਿਹਾ ਜਾ ਸਕਦਾ ਕਿ ਹੜੱਪਾਈ ਤਹਿਜ਼ੀਬ ਤੋਂ ਕਦੀਮ ਤਹਿਜ਼ੀਬ ਵੀ ਸੀ, ਜਿਹਨੂੰ ਮਜਮੂਈ ਤੌਰ ਤੇ ਮੁੰਡਾ ਜਾਂ ਮੁੰਡਾਰੀ ਕਬਾਇਲ ਦਾ ਨਾਂ ਦਿੱਤਾ ਜਾਂਦਾ। ਉਹ ਕਿਹੜੇ ਕਬਾਇਲ ਸੀ? ਕੂਲ, ਭੇਲ, ਸੰਥਾਲ, ਜਾਵਰਾ, ਸਾਵਰਾ, ਕੋਰਵਾ ਵਗੈਰਾ, ਇਸ ਤਰ੍ਹਾਂ ਦੇ ਨਾਂ ਸੀ ਜਿਹਨਾਂ ਨੂੰ ਇੱਕ ਮਜਮੂਈ ਤੌਰ ਤੇ ਯਾਦ ਦਹਾਨੀ ਵਾਸਤੇ ਮੁੰਡਾ ਜਾਂ ਮੁੰਡਾਰੀ ਕਬਾਇਲ ਕਹਿ ਦਿੱਤਾ ਗਿਆ। ਔਰ ਇਹਨਾਂ ਦੀ ਕਦਾਮਤ ਦਾ ਗੈਸ ਕੀ ਕੀਤਾ ਗਿਆ? 3000 ਕਬਲ ਮਸੀਹ, ਯਾਨੀ ਅੱਜ ਤੋਂ 6000 ਸਾਲ ਪਹਿਲੇ। ਮੁੰਡਾਰੀ ਜ਼ਬਾਨ ਢੇਰ ਅਲਫਾਜ਼ ਅੱਜ ਵੀ ਪੰਜਾਬੀ ਵਿੱਚ ਮੌਜੂਦ ਨੇ। ਅੱਛਾ ਜੀ, ਤੁਸੀਂ ਇਹ ਦੋ ਦੋ ਤਿੰਨ ਤਿੰਨ ਲਫ਼ਜ਼ ਵਿੱਚੋਂ ਜ਼ਰੂਰ ਯਾਦ ਕਰਨੇ ਨੇ ਜਿਹਨਾਂ ਦੀਆਂ ਮਿਸਾਲਾਂ ਉੱਥੇ ਲਿਖਣੀਆਂ ਨੇ। ਮਿਸਾਲ ਦੇ ਤੌਰ 'ਤੇ ਦੇ ਲਫ਼ਜ਼ ਮੁੰਡਾ ਔਰ ਮੁੰਡਾਰੀ ਦਾ, ਪੰਜਾਬੀ ਵਿੱਚ ਵੀ ਇਹਨੂੰ ਦੇ ਬੋਲਦੇ ਨੇ, ਉਰਦੂ ਵਿੱਚ ਇਹਦਾ ਮਤਲਬ ਹੈ ਜਿਸਮ। ਇਸੇ ਤਰ੍ਹਾਂ ਕੰਡ ਲਫ਼ਜ਼ ਪੰਜਾਬੀ ਵਿੱਚ ਵੀ ਕੰਡ ਔਰ ਉਰਦੂ ਵਿੱਚ ਇਹਨੂੰ ਪੁਸ਼ਤ ਕਹਿੰਦੇ ਨੇ। ਮੁੰਦਰਾ, ਮੁੰਦਰੇ, ਕੰਨਾਂ ਦਾ ਜ਼ੇਵਰ, ਅਮਾਰਤ ਸ਼ਾਹ ਨੇ ਵੀ, ਮੈਂ ਉਸ ਦਿਨ ਤੁਹਾਨੂੰ ਸੁਣਾਇਆ ਵੀ ਸੀ ਮਿਸਰਾ, ਵਾਲੇ ਕੋਕਲੇ ਮੁੰਦਰੇ, ਮੱਝ ਲੂੰਗੀ, ਨਵਾਂ ਠਾਠ ਤੇ ਠਾਠ ਚੜਾਇਆ। ਇਸੇ ਤਰ੍ਹਾਂ ਕਾਜਰ, ਮੁੰਡਾ ਮੁੰਡਾਰੀ ਲੋਕ ਬੋਲਦੇ ਸੀ, ਪੰਜਾਬੀ ਵਿੱਚ ਇਹਨੂੰ ਕੱਜਲ ਜਾਂ ਕਾਜਲ ਬੋਲਿਆ ਜਾਂਦਾ ਹੈ। ਫਰੀਦਾ, ਜਿਨ ਲੋਇਨ ਜਗ ਮੋਇਆ, ਸਹਿ ਲੋਇਨ ਮੈਂ ਡਿੱਕ, ਕੱਜਲ ਰੇਖ ਨਾ ਸਹਿੰਦੀਆਂ, ਬਾਬਾ ਫਰੀਦ ਦੇ ਸ਼ਲੋਕ ਵਿੱਚ ਇਹ ਕੱਜਲ ਲਫ਼ਜ਼ ਯੂਜ਼ ਹੋਇਆ ਸੀ, ਉਰਦੂ 'ਚ ਇਹਦਾ ਮਤਲਬ ਕਾਜਲ। ਇਸੇ ਤਰ੍ਹਾਂ ਧੁੱਸਾ, ਧੁੱਸਾ ਇਹ ਉੱਨ ਦੀ ਗਰਮ ਚੱਦਰ, ਇਹ ਜਲਾਲਪੁਰ ਜੱਟਾਂ ਤੋਂ ਅਗਰ ਕੋਈ ਬਿਲੋਂਗ ਕਰਦਾ ਹੈ ਤੇ ਉੱਥੋਂ ਦੇ ਜਲਾਲਪੁਰ ਜੱਟਾਂ ਦੇ ਜਿਹੜੇ ਧੁੱਸੇ ਨੇ ਉਹ ਪੂਰੀ ਦੁਨੀਆਂ ਵਿੱਚ ਮਸ਼ਹੂਰ ਨੇ, ਔਰ ਧੁੱਸੇ ਦੀ ਕੀਮਤ ਵੀ ਲੱਖਾਂ ਰੁਪਇਆਂ ਵਿੱਚ ਹੁੰਦੀ ਹੈ। ਚੀਨੀ, ਚੱਪਣੀ, ਚੱਪਣੀ ਘੜੇ ਦਾ ਢੱਕਣ, ਯਾਨੀ ਮਿੱਟੀ ਦਾ ਘੜਾ, ਉਹਦੇ ਉੱਤੇ ਜਿਹੜਾ ਢੱਕਣਾ ਹੁੰਦਾ ਉਹਨੂੰ ਚੱਪਣੀ ਕਹਿੰਦੇ ਨੇ। ਉਹ ਮੁੰਡਾ ਮੁੰਡਾਰੀ ਲੋਕ ਵੀ ਚੱਪਣੀ ਬੋਲਦੇ ਸੀ, ਪੰਜਾਬੀ ਵਿੱਚ ਵੀ ਚੱਪਣੀ ਰਾਏ ਜੇ, ਉਰਦੂ ਮਤਲਬ ਉਹਦਾ ਘੜੇ ਦਾ ਢੱਕਣ। ਇਸੇ ਤਰ੍ਹਾਂ ਜੀ ਜਿਹੜੇ ਦੋ ਤਿੰਨ ਤੁਹਾਨੂੰ ਆਸਾਨ ਲੱਗਣ ਉਹ ਮਿਸਾਲ ਤੁਸੀਂ ਲੈ ਲੈਣੀ ਹੈ, ਯਾਨੀ ਤੁਸੀਂ ਡਿਫਰੈਂਸ ਦੱਸਣਾ ਹੈ ਕਿ ਮੁੰਡਾ ਮੁੰਡਾਰੀ ਦਾ ਔਰ ਪੰਜਾਬੀ ਦਾ ਡਿਫਰੈਂਸ ਹੈ ਜਾਂ ਐਜ਼ ਇਟ ਇਜ਼ ਹੀ ਨੇ।
मतलब कहण दा ऐ वे इहो ही कहा गया ना कि सब तो कदीम कबायल मुंडा मुंडारी ने और वो हड़प्पा दे विच उहनां दे खंडरात दरियाफ्त होए ने। यानी किया जा सकता है कि मुंडा मुंडारी इस धरती दे सब तो कदीम कबायल जिहड़ी लैंग्वेज बोल रहे सी सेम उस तरह की लैंग्वेज पंजाबी। दूसरा जी जिहड़ा आए ड्रेविडियंस, इहदे बारे मुख्तलिफ राय ने, यह मैं तुहानूं कल भी दस्सिया सी कन्फर्म नहीं है, आरियंस का भी तो द्राविड़ां का भी अलग अलग मुख्तलिफ नज़रियात ने, कोई कहता किसी इलाके चो कोई कहता किसी इलाके चो आए। बहरहाल बहीरा रूम उत्ते ज़्यादा लोग मुतफिक ने, वो कहते हैं कि आण बहीरा रूम तो आने वाले लोग जिन्हें इत्थे आ के मुंडारी कबायल नाल मत्था लाया, मत्था लाना होंदा लड़ाई करना, क्योंकि वह हमलावरां की सूरत आए, इनवेडर की सूरत आए, और इनवेडर जिहड़े होंदे ने हमेशा आ के मुकामी लोगों ताकत के जोर से महकूम बना लेंदे ने। पहले तो आके अपनी दहशत कायम करने वास्ते कतलोगारत करते हैं, लुटमार करते हैं, कुछ लोग मारे जाते हैं, कुछ नस जाते हैं, और जोड़े बेचारे कमजोर माड़े होंगे ने सरेंडर कर देते हैं। सो उन्होंने कुछ लोगों ने जिन्हें सरेंडर किया वो द्रावड़ा के महकूम बन गए। इन्हें ही हड़प्पा तहजीब की बुनियाद रखी तो आस्ता आस्ता पंजाब सिंध बलोचिस्तान गुजरात के राजस्थान में फैल गए। हड़प्पाई या द्रावड़ी तहजीब नेड़े तेड़े 5,000 साल पहले, यानी मुंडा मुंडारी तहजीब की कदामत 6,000 साल पहले दसी है, तो जी द्रावड़ी तहजीब है या हड़प्पाई तहजीब है यदि कदामत 5,000 साल पहले दी। लेकिन यदि खासियत है वे कि 5,000 साल पहले भी मुहजब से तरक्की याफ्ता तहजीब सी जिदा पता उन्होंने खंडरात तो बखूबी लगता है। आरियामा ने 1500 कबल मसीह को पंजाब धरती उत्ते आके कब्जा जमा लिया तो मुंडारी द्रावड़ी तहजीबा फेर कर। याद रखो यह एक यूनीवर्सल फार्मूला है, पहले द्रावड़ जो आए यह इनवेडर से, फिर यह मुकामी बन गए, बाद में आने वाले आरियन जाहिर इन्हों तो ज्यादा ताकतवर से, वह इनवेडर की सूरत में आए तो इन्हों महकूम बना लिया। आरियामा के कब्जे की वजह तो मुकामी तहजीबा उत्ते उन्होंने जबान यानी संस्कृत का असर पैना यकीनी सी। यानी द्रावड़ी तो बाद दूसरे जड़े आरिया ग्रोह आया, आरिया ग्रुप आया, उन्होंने लैंग्वेज वेदी बोली या संस्कृत जबान से, उन्हें लोकल जड़ी लैंग्वेज उत्ते अपना भरपूर असर मुरतब किया। लिहाजा संस्कृत के अल्फाज मुकामी जबाना का हिस्सा बनना शुरू हो गए, लेकिन सरफो नहव का ढांचा वह पुराना ही रहा। यह याद रखो कल भी असी मजमून च डिस्कस किया, मुहम्मद आसफ खान ने कहा कि पंजाबी और सिंधी और जड़िया लोकल लैंग्वेज ने इन्हों चो किसी का भी सेंटेंस स्ट्रक्चर या ग्रामर संस्कृत नाल वेदी नाल अपभ्रंश नाल या प्राकृत नाल नहीं मिलती। लिहाजा इन जबाना विचों नहीं निकलियां बल्कि इस इलाके दियां कदीम जबाना ने। लिहाजा यह गल चिट्टे दिन वांगू वाजिया है कि पंजाबी जबान दियां जड़ां संस्कृत विचों नहीं बल्कि मुंडारी या द्रावड़ी विचों फुटियां ने, जिहड़े इस इलाके दे मुकामी लोग सी। मिसाल वेखो तुसीं इत्थे जस्टिफाई करना है अपनी मिसाल दे के कि वेखो द्रावड़ी विच वी लफ्ज़ अम्मा बोलिया जांदा सी, मुंडारी विच वी अम्मा बोलिया जांदा सी, और पंजाबी विच वी मां नूं अम्मा कहिंदे ने। इस तरह आपा वड्डी भैण वास्ते आपा, कुठाल कुठाई और कुड़माई कुड़माचारी, यानी यह थोड़ा जिहा फर्क है लफज विच। केरी खेड़ी और जुत्ती, यह खेड़ी लफ्ज अजकल भी साडा स्पैसीफिक ना खुशाब सरगोधा साइड से अगे फिर वो तला गंग और अटक साइड से सारा वो खास पिशावरी जैसी तो नहीं लेकिन वो एक खास किस्म की जुत्ती होंगी है उन्होंने खेड़ी कहा जाता। गजरे गजरा फुलों का बनया हाथ का कंगन, अजकल भी इस तरह ही यूज होता है। कुटो कुटना कुटना या पीना वगैरह, ईटो उठाना या चुकना, तोयो धोना धोना वगैरह, कोई दो तीन लफज सारे लिखने जरूरी नहीं है जो आसानी याद रख सको। संस्कृत 1500 कबल मसीह चाहे कल तफसीली गल हुई सी, आरिया इस कौम का नाँ सी, उन्होंने की किया मुकामी लोगों को मार के नसा दिता यानी जेडे द्रावड़ सी, और खुद इतने काबिज हो के बह गए और उन्होंने इस इलाके आबाद किया। यानी स्टैप बाय स्टैप खुदाई तो जड़ियाँ 3-4 तहवां दरियाफ्त हुई ने उहदे तो यह गल साबित है। इस तरह इत्थे बोलियां जाण वालियां जबानां भी आर्यावां की जबान यानी संस्कृत तो फुटियां ने। यह पहला नज़रिया सी ना जिस तरह असीं कल पहले दो नज़रिए पढ़े, लेकिन 1922 हड़प्पा मोहनजोदाड़ो के खंडरात
ਦੀ ਦਰਿਆਫਤ ਨੇ ਇਹ ਗੱਲ ਜ਼ਬਾਨ ਤੇ ਤਹਿਜ਼ੀਬ ਦੋਵਾਂ ਹਵਾਲਿਆਂ ਨਾਲ ਗਲਤ ਸਾਬਿਤ ਕਰ ਦਿੱਤੀ। ਮਤਲਬ ਹੈ ਕਿ ਆਰੀਆਵਾਂ ਦੇ ਆਉਣ ਤੋਂ ਪਹਿਲੇ ਬਲਕਿ ਕਿਧਰੇ ਪਹਿਲੇ ਯਾਨੀ ਕਹੀਂ ਪਹਿਲੇ ਕਾਫ਼ੀ ਪਹਿਲੇ ਪੰਜਾਬ ਧਰਤੀ ਉੱਤੇ ਮੁਕਾਮੀ ਤੌਰ 'ਤੇ ਇੰਤਹਾਈ ਤਰੱਕੀ ਯਾਫਤਾ ਤਹਿਜ਼ੀਬਾਂ ਆਬਾਦ ਸੀ। ਆਰੀਆਵਾਂ ਦੀ ਇਹ ਮਜ਼ਹਬੀ ਕਿਤਾਬ ਰਿਗਵੇਦ ਨੇ ਇਸ ਨਜ਼ਰੀਏ ਨੂੰ ਹੋਰ ਪਕੇਰਾ ਕੀਤਾ। ਰਿਗਵੇਦ ਵਿੱਚ ਜ਼ਿਕਰ ਹੈ ਕਿ ਆਰੀਆਵਾਂ ਦੇ ਆਉਣ ਤੋਂ ਪਹਿਲੇ ਇਸ ਧਰਤੀ ਉੱਤੇ ਤਹਿਜ਼ੀਬ ਯਾਫਤਾ ਕਬਾਇਲ ਮੌਜੂਦ ਸਨ। ਯਾਨੀ ਇਹ ਕੋਈ ਹਵਾਈ ਗੱਲਾਂ ਨਹੀਂ ਹੈ। ਇੱਕ ਤਾਂ ਉਹਨਾਂ ਦੀ ਕਿਤਾਬ ਰਿਗਵੇਦ ਖੁਦ ਇਹ ਸਬੂਤ ਦੇ ਰਹੀ ਹੈ ਕਿ ਆਰੀਅਨਸ ਪਹਿਲੇ ਨਹੀਂ ਸੀ, ਇਸ ਤੋਂ ਪਹਿਲੇ ਵੀ ਲੋਕਲ ਕਬਾਇਲ ਮੌਜੂਦ ਸੀ, ਔਰ ਦੂਸਰਾ ਖੰਡਰਾਤ ਦੀ ਦਰਿਆਫਤ ਦੀ ਵਜ੍ਹਾ ਤੋਂ ਇਸ ਨਜ਼ਰੀਏ ਨੂੰ ਮਜ਼ੀਦ ਤਕਵੀਅਤ ਮਿਲ ਗਈ। ਲਿਹਾਜ਼ਾ ਇਸ ਮੁਕਾਮੀ ਬੋਲੀ ਨੇ ਸੰਸਕ੍ਰਿਤ ਉੱਤੇ ਅਤੇ ਸੰਸਕ੍ਰਿਤ ਨੇ ਮੁਕਾਮੀ ਬੋਲੀ ਉੱਤੇ ਢੇਰ ਅਸਰ ਪਾਇਆ ਹੋਏਗਾ। ਕੁਝ ਸੰਸਕ੍ਰਿਤ ਦੇ ਅਤੇ ਪੰਜਾਬੀ ਦੇ ਸਾਂਝੇ ਲਫ਼ਜ਼ ਵੇਖੋ। ਇਹ ਨਾਸਾ ਲਫ਼ਜ਼ ਹੈ, ਜਿਵੇਂ ਪੰਜਾਬੀ 'ਚ ਅਸੀਂ ਨਾ ਨਾਸ ਜਾਂ ਨਾਸਾਂ, ਇਹ ਜਿਹੜੀ ਨੋਜ਼ ਟ੍ਰਿਲਸ ਹੁੰਦੀਆਂ ਨੇ ਇਹਨੂੰ ਪੰਜਾਬੀ 'ਚ ਨਾਸਾਂ ਕਹਿੰਦੇ ਨੇ। ਸੋ ਇਹ ਸੰਸਕ੍ਰਿਤ ਵਿੱਚ ਔਰ ਪੰਜਾਬੀ ਵਿੱਚ ਸੇਮ ਹੈ ਦੋਨੋਂ। ਅਕਸ਼ੀ ਸੰਸਕ੍ਰਿਤ ਵਿੱਚ, ਪੰਜਾਬੀ ਵਿੱਚ ਅੱਖ ਔਰ ਵੈਸੇ ਇਹਦਾ ਆਂਖ। ਤਰੀ ਤਰੈ ਔਰ ਤਿੰਨ, ਅਗਨੀ ਅੱਗ ਔਰ ਅੱਗ। ਯਾਨੀ ਮਤਲਬ ਕੀ ਹੈ ਕਿ ਇੰਝ ਲੱਗਦਾ ਹੈ ਕਿ ਇਹ ਜਿਹੜੇ ਸੰਸਕ੍ਰਿਤ ਅਲਫਾਜ਼ ਨੇ ਇਹ ਇਹਨਾਂ ਨੇ ਲੋਕਲ ਲੈਂਗੁਏਜ ਵਿੱਚੋਂ ਪੰਜਾਬੀ ਵਿੱਚੋਂ ਲਏ ਸੀ। ਇਸੇ ਤਰ੍ਹਾਂ ਸੋਸ਼ੀ ਸੂਈ ਸੂਈ, ਰਾਜਨ ਰਾਜਾ ਰਾਜਾ, ਕਪਸ ਕਪਾਹ ਔਰ ਕਪਾਸ। ਹੁਣ ਕਪਸ ਦੀ ਮਿਸਾਲ ਅਗਰ ਤੁਸੀਂ ਲਵੋ, ਮਿਸਾਲ ਦੇ ਤੌਰ 'ਤੇ ਅਗਰ ਅਸੀਂ ਮੰਨ ਲਈਏ ਕਿ ਇਹ ਸਕੈਂਡੀਨੇਵੀਅਨ ਕੰਟਰੀਜ਼ ਤੋਂ ਜਾਂ ਯੂਰਪ ਤੋਂ ਮਾਈਗ੍ਰੇਟ ਕਰਕੇ ਆਏ ਸੀ ਜਾਂ ਕੈਨੇਡਾ ਤੋਂ ਮਾਈਗ੍ਰੇਟ ਕਰਕੇ ਆਏ ਸੀ ਆਰੀਅਨਸ, ਅਤੇ ਉੱਥੇ ਕਿਸੇ ਵੀ ਇਲਾਕੇ ਵਿੱਚ ਕਪਾਸ ਨਹੀਂ ਹੁੰਦੀ। ਅਜ਼ੇਨ 'ਚ ਰੱਖਣਾ, ਉਹ ਠੰਡੇ ਇਲਾਕੇ ਨੇ, ਬਰਫਾਨੀ ਇਲਾਕੇ ਨੇ, ਔਰ ਕਪਾਸ ਗਰਮ ਇਲਾਕੇ ਵਿੱਚ ਹੁੰਦੀ। ਸੋ ਇੱਥੇ ਜਿਹੜਾ ਲੋਕਲ ਲਫ਼ਜ਼ ਰਾਇਜ ਸੀ ਕਪਾਹ, ਉਹਨੂੰ ਉਹਨਾਂ ਨੇ ਆਪਣੀ ਲੈਂਗੁਏਜ ਦੇ, ਆਪਣੀ ਵੋਕੈਬਲਰੀ ਦੇ ਮੁਤਾਬਿਕ, ਆਪਣੇ ਅਲਫਾਬੈਟਸ ਦੇ ਮੁਤਾਬਿਕ ਥੋੜ੍ਹਾ ਜਿਹਾ ਚੇਂਜ ਕਰਕੇ ਕਪਸ ਬਣਾ ਲਿਆ। ਯਾਨੀ ਇਹ 100% ਸ਼ੋਰ ਹੈ ਗੱਲ ਕਿ ਇਹ ਵਾਲਾ ਜਿਹੜਾ ਸੰਸਕ੍ਰਿਤ ਦਾ ਕਪਸ ਲਫ਼ਜ਼ ਹੈ, ਉਹਨਾਂ ਨੇ ਸਾਡੇ ਲੋਕਲ ਲਫ਼ਜ਼ ਕਪਾਹ ਵਿੱਚੋਂ ਲਿਆ। ਏਕਲ ਇਕੱਲਾ ਅਕੇਲਾ, ਔਰ ਇਹ ਏਕਲ ਲਫ਼ਜ਼ ਜਿਹੜਾ ਹੈ ਸੇਮ, ਏਕਲ ਬਾਹੀਆਂ ਨੂੰ ਸਭ ਮਾਰਦੇ ਨੇ। ਭਾਰਤ ਸ਼ਾਹ ਨੇ ਇਹ ਲਫ਼ਜ਼ ਯੂਜ਼ ਕੀਤਾ ਹੈ ਕਿ ਇਕੱਲੀਆਂ ਬਾਹਾਂ ਵਾਲੇ ਨੂੰ, ਯਾਨੀ ਤਨ ਤਨਹਾ ਜਿਹਨਾਂ ਜੇ ਆਪਸ ਵਿੱਚ ਇਤਫਾਕ ਨਾ ਹੋਏ ਉਹਨਾਂ ਨੂੰ ਹਰ ਬੰਦਾ ਹੀ ਨੁਕਸਾਨ ਪਹੁੰਚਾਉਂਦਾ ਹੈ। ਏਕਲ ਬਾਹੀਆਂ ਯਾਨੀ ਤਨ ਤਨਹਾ ਬੰਦਾ। ਠੀਕ ਹੈ ਜੀ, ਇਹ ਵਾਲੇ ਕੁਝ ਲਫ਼ਜ਼ ਨੇ ਜਿਹੜੇ ਸੰਸਕ੍ਰਿਤ ਨੇ ਮੁਕਾਮੀ ਜ਼ਬਾਨਾਂ ਵਿੱਚੋਂ ਲਏ ਨੇ। ਅੱਛਾ ਜੀ, ਹੁਣ ਕੁਝ ਐਸੇ ਅਲਫਾਜ਼ ਮੁਲਾਜ਼ਾ ਕਰੋ ਜਿਹੜੇ ਮੁਕਾਮੀ ਜ਼ਬਾਨ ਮਸਲਨ ਪੰਜਾਬੀ ਤੋਂ ਸੰਸਕ੍ਰਿਤ ਵਿੱਚ ਦਾਖਲ ਹੋਏ, ਉਹ ਵਾਲੇ ਉਹਨਾਂ ਬਾਰੇ ਤੇ ਕਿਹਾ ਜਾਂਦਾ ਨਾ ਕਿ ਇਹ ਵਾਲੇ ਸੰਸਕ੍ਰਿਤ ਤੋਂ ਪੰਜਾਬੀ ਵਿੱਚ ਆਏ। ਹਾਲਾਂਕਿ ਇਹ ਗਲਤ ਨਜ਼ਰੀਆ ਹੈ। ਉਹ ਵਾਲੇ ਜਿਵੇਂ ਮੈਂ ਤੁਹਾਨੂੰ ਕਪਾਹ ਲਫ਼ਜ਼ ਦੀ ਮਿਸਾਲ ਦਿੱਤੀ ਹੈ, ਕਪਾਸ ਤੇ ਉੱਥੇ ਹੈ ਹੀ ਨਹੀਂ ਸੀ, ਇੱਥੇ ਲਫ਼ਜ਼ ਉਹਨੇ ਇੱਥੋਂ ਆ ਕੇ ਅਡਾਪਟ ਕੀਤਾ ਹੈ। ਲੇਕਿਨ ਇਹ ਜਿਹੜੀਆਂ ਮਿਸਾਲਾਂ ਇੱਥੇ ਲਿਖੀਆਂ ਨਾ, ਉਹ ਕਹਿੰਦੇ ਨੇ ਕਿ ਇਹ ਵਾਲੇ ਸੰਸਕ੍ਰਿਤ ਦੇ ਹੀ ਲਫ਼ਜ਼ ਨੇ ਅਸਲ, ਔਰ ਪੰਜਾਬੀ ਨੇ ਉਹਦੇ ਕੋਲੋਂ ਲਏ ਨੇ। ਬਹਰਹਾਲ ਇਹ ਗਲਤ ਨਜ਼ਰੀਆ ਹੈ, ਲੇਕਿਨ ਉਹ ਇਸ ਤਰ੍ਹਾਂ ਕਹਿੰਦੇ ਨੇ। ਜਿਸ ਤਰ੍ਹਾਂ ਅਸੀਂ ਕੱਲ੍ਹ ਪਹਿਲੇ ਦੂਸਰਾ ਪਹਿਲਾ ਔਰ ਦੂਸਰਾ ਨਜ਼ਰੀਆ ਪੜ੍ਹਿਆ ਸੀ, ਭਾਵੇਂ ਗਲਤ ਹੈ ਲੇਕਿਨ ਰਾਏ ਜੀ। ਅੱਛਾ ਜੀ, ਇਹ ਕੁਝ ਲਫ਼ਜ਼ ਨੇ, ਮਸਲਨ ਛੁਰੀ, ਉਹ ਕਹਿੰਦੇ ਨੇ ਕਿ ਛੁਰੀ ਲੋਕਲ ਲਫ਼ਜ਼ ਸੀ, ਉਹ ਸੰਸਕ੍ਰਿਤ ਨੇ ਜਿਸ ਵੇਲੇ ਅਡਾਪਟ ਕੀਤਾ ਤਾਂ ਉਹਨੂੰ ਛੁਰੀਕਾ ਬਣਾ ਦਿੱਤਾ। ਇਸ ਤਰ੍ਹਾਂ ਪੱਟ ਰੇਸ਼ਮ ਨੂੰ ਕਹਿੰਦੇ ਨੇ, ਕਾਲੇ ਪੱਟ ਨਾ ਚੜ੍ਹੇ ਸਫੈਦੀ ਕਾਗ ਨਾ ਥਿੰਦੇ ਬੱਗੇ, ਲੋਕਲ ਲਫ਼ਜ਼ ਸੀ, ਸ਼ਾਹ ਹੁਸੈਨ ਨੇ ਆਪਣੀ ਸ਼ਾਇਰੀ ਵਿੱਚ ਯੂਜ਼ ਕੀਤਾ, ਸੰਸਕ੍ਰਿਤ ਨੇ ਅਡਾਪਟ ਕਰ ਲਿਆ ਸੇਮ ਐਜ਼ ਇਟ ਇਜ਼ ਪੱਟ ਕੱਪੜੇ ਦੇ ਮਾਇਨੇ ਵਿੱਚ। ਇਸ ਤਰ੍ਹਾਂ ਘੋੜਾ ਲੋਕਲ ਲਫ਼ਜ਼ ਸੀ, ਉਹ ਉਹਨਾਂ ਨੇ ਗੋਠਕ ਬਣਾ ਲਿਆ। ਨਿੰਮ ਨਿੰਬਾ ਜਾਂ ਨਿੰਮ ਦਾ ਦਰਖਤ ਵਗੈਰਾ। ਅੱਛਾ ਜੀ, ਇੱਕ ਤਾਂ ਸੇਮ ਇਹ ਵਾਲਾ ਕੁਐਸਚਨ ਆਇਆ 20 ਨੰਬਰ ਦਾ, ਪੰਜਾਬੀ ਉੱਤੇ ਯੂਨਾਨੀ ਜ਼ਬਾਨ ਦੇ ਬੇਸ਼ੁਮਾਰ ਅਸਰਾਤ ਮੁਰੱਤਬ ਹੋਏ ਨੇ, ਵਜ਼ਾਹਤ ਕਰੋ। ਫਸਟ ਪੈਰਾਗ੍ਰਾਫ ਲਿਖਣ ਤੋਂ ਬਾਅਦ ਤੁਸੀਂ ਫਿਰ ਸਿਰਫ ਯੂਨਾਨੀ ਡਿਸਕਸ ਕਰੋਗੇ। ਹਾਂ, ਅਗਰ ਤੁਸੀਂ ਦਰਾਵੜ ਔਰ ਦਰਾਵੜ ਨੂੰ ਅਤੇ ਆਰੀਆ ਯਾਨੀ ਸੰਸਕ੍ਰਿਤ ਨੂੰ ਮੁਖਤਸਰ ਜਿਹਾ ਡਿਸਕਸ ਕਰਦੇ ਹੋ ਤਾਂ ਗਲਤ ਨਹੀਂ ਹੋਏਗਾ। ਯਾਨੀ ਪਸ ਮੰਜ਼ਰ ਕੁਐਸਚਨ ਦੇ ਵਿੱਚ ਲਿਖ ਦਿੱਤਾ ਜਾਏ ਤਾਂ ਗਲਤ ਨਹੀਂ ਹੁੰਦਾ। ਯੂਨਾਨੀ ਅਸਰਾਤ ਦੀ ਤੁਸੀਂ ਬੋਲਡ ਹੈਡਿੰਗ ਦੇ ਕੇ ਫਿਰ ਇਹ ਵਾਲਾ ਪੈਰਾ ਡਿਸਕਸ ਕਰਦੇ ਹੋਗੇ। ਯੂਨਾਨ ਮਾਹਰੀਨ ਲਸਾਨੀਆਤ ਨੇ ਯੂਨਾਨੀ ਜ਼ਬਾਨ ਦੇ ਪੰਜਾਬੀ ਉੱਤੇ ਢੇਰ ਸਾਰੇ ਅਸਰਾਤ ਦੀ ਦੱਸ ਪਾਈ ਹੈ। ਸਿਕੰਦਰ ਆਜ਼ਮ ਦੇ ਹਮਲੇ ਤੋਂ ਲੈ ਕੇ 50 ਈਸਵੀ 326 ਕਬਲ ਮਸੀਹ ਵਿੱਚ ਸਿਕੰਦਰ ਆਜ਼ਮ ਇੱਥੇ ਪੰਜਾਬ ਉੱਤੇ ਹਮਲਾਵਰ ਹੋਇਆ ਸੀ। 326 ਕਬਲ ਮਸੀਹ ਤੋਂ ਲੈ ਕੇ 50 ਈਸਵੀ ਤੱਕ, ਯਾਨੀ ਇਹ ਤਕਰੀਬਨ ਕੋਈ 450 ਸਾਲ ਪੜਦੇ ਨੇ।
ਪੌਣੇ 400 ਸਾਲ ਪੰਜਾਬ ਦੀ ਧਰਤੀ ਬਰਾਹੇ ਰਾਸ ਯੂਨਾਨੀ ਤਹਿਜ਼ੀਬੋ ਤਮੱਦਨ ਦੇ ਜ਼ੇਰੇ ਅਸਰ ਰਹੀ। ਇਹ ਪਸ ਮੰਜ਼ਰ ਤੁਹਾਨੂੰ ਵੈਸੇ ਵੀ ਖੈਰ ਪਤਾ ਹੀ ਹੋਣਾ, ਸਿਕੰਦਰ ਆਜ਼ਮ ਦਾ ਇੱਥੇ ਆਉਣਾ, ਔਰ ਇੱਥੇ ਫਿਰ ਮੁਕਾਮੀ ਜਿਹੜਾ ਲੋਕਲ ਹੀਰੋ ਰਾਜਾ ਪੂਰਸ ਸੀ ਉਹਦੇ ਨਾਲ ਲੜਾਈ, ਔਰ ਉਹ ਸਾਰੀ ਤਫਸੀਲ ਤੁਸੀਂ ਇੱਥੇ ਬਿਆਨ ਕਰ ਸਕਦੇ ਹੋ। ਯੂਨਾਨੀ ਅਸਰਾਤ ਭਾਰੋਂ ਜਨਮ ਲੈਣ ਵਾਲੀ ਅਹਿਮ ਅਤੇ ਸ਼ਾਨਦਾਰ ਯਾਦਗਾਰ ਗੰਧਾਰਾ ਆਰਟ। ਕੱਲ੍ਹ ਕਿਸੇ ਨੇ ਪੁੱਛਿਆ ਸੀ ਨਾ ਕਿ ਟੈਕਸਲਾ ਤਹਿਜ਼ੀਬ, ਟੈਕਸਲਾ ਸਿਵਿਲਾਈਜੇਸ਼ਨ ਉਹ ਕੀ ਹੈ, ਤੇ ਉਹ ਦਰਾਵੜ ਔਰ ਆਰੀਆ ਤੋਂ ਬਾਅਦ ਦੀ ਤੀਸਰੇ ਨੰਬਰ ਤੇ ਯੂਨਾਨੀਆਂ ਨੇ ਆ ਕੇ ਆ ਤਹਿਜ਼ੀਬ ਆਬਾਦ ਕੀਤੀ ਸੀ, ਜਿਹਨੂੰ ਗੰਧਾਰਾ ਸਿਵਿਲਾਈਜੇਸ਼ਨ ਵੀ ਕਹਿੰਦੇ ਨੇ ਔਰ ਟੈਕਸਲਾ ਸਿਵਿਲਾਈਜੇਸ਼ਨ ਵੀ ਕਹਿੰਦੇ ਨੇ। ਔਰ ਤੁਹਾਨੂੰ ਪਤਾ ਹੀ ਹੈ ਉਹ ਵੀ ਆਰਟ ਦੇ ਹਵਾਲੇ ਨਾਲ, ਫਨੂਨ ਦੇ ਲਤੀਫਾ ਦੇ ਹਵਾਲੇ ਨਾਲ ਇਹ ਤਹਿਜ਼ੀਬ ਵੀ ਸ਼ਾਹਕਾਰ ਮੰਨੀ ਜਾਂਦੀ ਹੈ, ਕਿਉਂਕਿ ਉੱਥੋਂ ਜਿਹੜੇ ਮੁਜੱਸਮੇ, ਜਿਹੜੇ ਬੁੱਤ ਔਰ ਜਿਹੜੀਆਂ ਪੇਂਟਿੰਗਸ ਦਰਿਆਫਤ ਹੋਈਆਂ ਨੇ ਉਹ ਲਾਜਵਾਬ ਨੇ। ਤਹਿਜ਼ੀਬੋ ਤਮੱਦਨ ਦੇ ਨਾਲ ਨਾਲ ਯੂਨਾਨੀ ਜ਼ਬਾਨ ਨੇ ਵੀ ਪੰਜਾਬੀ ਉੱਤੇ ਢੇਰ ਅਸਰਾਤ ਮੁਰੱਤਬ ਕੀਤੇ। ਯਾਨੀ ਕਹਿ ਲਵੋ ਕਿ ਜਿਹੜੀ ਗੰਧਾਰਾ ਆਰਟ, ਗੰਧਾਰਾ ਤਹਿਜ਼ੀਬ ਹੈ, ਇਹ ਯੂਨਾਨੀ ਤਹਿਜ਼ੀਬੋ ਤਮੱਦਨ ਦਾ ਪਰਛਾਵਾਂ ਦੇ ਉੱਤੇ ਨਜ਼ਰ ਆਉਂਦਾ ਹੈ। ਜਿਸ ਤਰ੍ਹਾਂ ਤਹਿਜ਼ੀਬੋ ਸਕਾਫਤ ਉੱਤੇ ਅਸਰਾਤ ਮੁਰੱਤਬ ਹੋਏ ਯੂਨਾਨੀਆਂ ਦੇ, ਉਸੇ ਤਰ੍ਹਾਂ ਪੰਜਾਬੀ ਲੈਂਗੁਏਜ ਉੱਤੇ ਵੀ ਯੂਨਾਨੀ ਲੈਂਗੁਏਜ ਦੇ ਅਸਰਾਤ ਮੁਰੱਤਬ ਹੋਏ। ਇਹ ਅਲਫਾਜ਼ ਕੁਝ ਤੇ ਬਰਾਏ ਰਾਸਤ ਤੇ ਕੁਝ ਅਰਬੀ, ਫਾਰਸੀ ਤੇ ਅੰਗਰੇਜ਼ੀ ਰਾਹੀਂ ਪੰਜਾਬੀ ਵਿੱਚ ਰਾਇਜ ਹੋਏ। ਪੰਜਾਬੀ ਤੇ ਯੂਨਾਨੀ ਜ਼ਖੀਰਾ ਅਲਫਾਜ਼ ਦਾ ਇਸ਼ਤਰਾਕ ਚਾਰ ਤਰ੍ਹਾਂ ਦਾ, ਹੁਣ ਚਾਰੇ ਮਿਸਾਲਾਂ ਥੱਲੇ ਦਿੱਤੀਆਂ ਨੇ। ਪਹਿਲੇ ਆਰਿਆਈ ਵਿਰਸਾ ਦੇ ਅਲਫਾਜ਼ ਨੇ ਜਿਹੜੇ ਹੈ ਤੇ ਯੂਨਾਨੀ ਨਾਲ ਮਿਲਦੇ ਜੁਲਦੇ ਨੇ, ਪਰ ਬਰਾਏ ਰਾਸਤ ਯੂਨਾਨੀ ਤੋਂ ਨਹੀਂ ਆਏ ਬਲਕਿ ਸੰਸਕ੍ਰਿਤ ਰਾਹੀਂ ਆਏ ਨੇ। ਦੂਸਰੇ ਉਹ ਅਸਰਾਤ ਨੇ, ਉਹ ਯੂਨਾਨੀ ਲਫ਼ਜ਼ ਨੇ ਜਿਹੜੇ ਅਰਬੀ ਔਰ ਫਾਰਸੀ ਦੇ ਜ਼ਰੀਏ ਸਾਡੇ ਤੱਕ ਪਹੁੰਚੇ। ਮਸਲਨ ਕਾਨੂੰਨ, ਦਫ਼ਤਰ, ਦਾਮ, ਕਲਮ, ਕਫਨ, ਅਕਸੀਰ, ਤਾਬੂਤ, ਇਹ ਯੂਨਾਨੀ ਲਫ਼ਜ਼ ਨੇ ਜਿਹੜੇ ਕਿਸੇ ਨਾ ਕਿਸੇ ਤਰ੍ਹਾਂ ਅਰਬੀ ਲੈਂਗੁਏਜ ਔਰ ਪਰਸ਼ੀਅਨ ਲੈਂਗੁਏਜ ਵਿੱਚ ਰਾਇਜ ਹੋਏ, ਅਤੇ ਉੱਥੋਂ ਅਰਬੀ ਔਰ ਫਾਰਸੀ ਦੇ ਜ਼ਰੀਏ ਸਾਡੇ ਤੱਕ ਪਹੁੰਚੇ, ਬਰਾਹ ਰਾਸਤ ਨਹੀਂ ਆਏ। ਤੀਜੀ ਕਿਸਮ ਦੇ ਅਲਫਾਜ਼ ਉਹ ਨੇ ਜਿਹੜੇ ਅੰਗਰੇਜ਼ੀ ਦੇ ਜ਼ਰੀਏ ਸਾਡੇ ਤੱਕ ਪਹੁੰਚੇ, ਮਸਲਨ ਥੀਏਟਰ, ਕਾਰਡ, ਕਲਰਕ, ਟੈਲੀਫੋਨ, ਡਰਾਮਾ, ਕੈਮਰਾ, ਸਕੂਲ, ਪ੍ਰੋਗਰਾਮ, ਗ੍ਰਾਮਰ, ਪਤਲੂਨ, ਇਹ ਸਾਰੇ ਲਫ਼ਜ਼ ਜਿਹੜੇ ਨੇ ਅੰਗਰੇਜ਼ੀ ਵਿੱਚ ਗਏ ਔਰ ਅੰਗਰੇਜ਼ੀ ਦੇ ਜ਼ਰੀਏ ਸਾਡੇ ਤੱਕ ਆਏ। ਚੌਥੇ ਔਰ ਆਖਰੀ ਕਿਸਮ ਜਿਹਦੇ ਵਿੱਚ ਯੂਨਾਨੀ ਅਲਫਾਜ਼ ਬਰਾਹ ਰਾਸਤ ਯਾਨੀ ਡਾਇਰੈਕਟ ਸਾਡੇ ਕੋਲ ਆਏ, ਮਿਸਾਲ ਦੇ ਤੌਰ 'ਤੇ ਲਫ਼ਜ਼ ਕਾਨਾ, ਇਹ ਜਿਹਦੇ ਨਾਲ ਇਹ ਬਣਦੇ ਨੇ ਛੱਜ ਵਗੈਰਾ ਬਣਦੇ ਨੇ, ਜਾਂ ਇਹ ਕਾਨਾ ਜਿਹਦੇ ਉੱਤੇ ਉਹ ਆਈਸਕ੍ਰੀਮ ਔਰ ਜਿਹੜਾ ਇਹ ਗੋਲਾ ਜਿਹਾ ਹੁੰਦਾ ਉਹ ਲਾ ਕੇ ਦਿੰਦੇ ਨੇ, ਕਾਨਾ ਪੰਜਾਬੀ ਵਿੱਚ ਵੀ ਉਹਨੂੰ ਕਾਨਾ ਹੀ ਕਹਿੰਦੇ ਨੇ ਔਰ ਉਹਦਾ ਮਤਲਬ ਹੈ ਸਰਕੰਡਾ ਉਰਦੂ ਵਿੱਚ। ਕੁਤੇਲੀ, ਕਟੋਰੀ, ਪਿਆਲਾ, ਕੈਲਕੋਸ, ਕੈਕਲੋਸ, ਕਿਕਲੀ, ਖੇਡ ਦਾ ਨਾਂ, ਸ਼ੋਰੰਗ, ਸੁਰੰਗ, ਸੁਰੰਗ, ਮੋਸਕੋ, ਮੁਸ਼ਕ, ਖੁਸ਼ਬੂ, ਕੁਕਰੋਨੋ, ਕੱਕਰ ਔਰ ਸਰਦੀ, ਯਾਨੀ ਇਹ ਵਾਲੇ ਯੂਨਾਨੀ ਲਫ਼ਜ਼ ਨੇ, ਕਿਹਾ ਜਾਂਦਾ ਹੈ ਕਿ ਇਹ ਪੰਜਾਬੀ ਲਫ਼ਜ਼ ਉਹਦੇ 'ਚੋਂ ਯੂਨਾਨੀ ਅਲਫਾਜ਼ 'ਚੋਂ ਨਿਕਲੇ। ਇਸੇ ਤਰ੍ਹਾਂ ਅੱਗੇ ਪਾਲੀ ਅਸਰਾਤ ਨੇ ਜੀ, ਪਾਲੀ ਬੁੱਧ ਮਤਾਂ ਦੀ ਜ਼ਬਾਨ ਸੀ, ਬੁੱਧ ਮਤਾਂ ਨੇ ਇਸ ਜ਼ਬਾਨ ਨੂੰ ਆਪਣੀ ਮਜ਼ਹਬੀ ਜ਼ਬਾਨ ਦਾ ਦਰਜਾ ਦੇ ਦਿੱਤਾ, ਮਜ਼ਹਬ ਦੇ ਪ੍ਰਚਾਰ ਵਾਸਤੇ ਇਸਤੇਮਾਲ ਕੀਤਾ, ਔਰ ਇਹ ਫਿਰ ਫੈਲਦੀ ਫੈਲਦੀ ਅੱਜ ਕੱਲ੍ਹ ਸ੍ਰੀਲੰਕਾ, ਬਰਮਾ, ਹਿੰਦ ਔਰ ਚਾਈਨਾ ਦੇ ਕੁਝ ਇਲਾਕਿਆਂ ਵਿੱਚ ਬੋਲੀ ਜਾਂਦੀ। ਯਾਨੀ ਇਹਨਾਂ ਇਲਾਕਿਆਂ ਦੀ ਨਾ ਸਿਰਫ ਮਾਦਰੀ ਜ਼ਬਾਨ ਸਰਕਾਰੀ ਜ਼ਬਾਨ ਸਗੋਂ ਮਜ਼ਹਬੀ ਜ਼ਬਾਨ ਵੀ ਹੈ। ਗ੍ਰੈਰਸਨ ਦੇ ਖਿਆਲ ਮੁਤਾਬਿਕ ਟੈਕਸਲਾ ਯੂਨੀਵਰਸਿਟੀ ਵਿੱਚ ਵੀ ਦਰਸੋ ਤਦਰੀਸ ਦਾ ਜ਼ਰੀਆ ਇਹ ਹੋਈ ਪਾਲੀ ਲੈਂਗੁਏਜ ਸੀ। ਕੁਝ ਲਫ਼ਜ਼ ਵੇਖੋ ਪੰਜਾਬੀ ਦੇ ਔਰ ਪਾਲੀ ਦੇ ਸੇਮ ਨੇ, ਸੱਠ ਸੱਠ ਯਾਨੀ 60, ਦੁੱਧ ਪਾਲੀ ਜ਼ਬਾਨ ਵਿੱਚ ਵੀ ਪੰਜਾਬੀ ਵਿੱਚ ਵੀ ਦੁੱਧ, ਸਿੰਘ ਸਿੰਘ, ਸਿੱਪੀ ਸਿੱਪੀ ਪਾਲੀ, ਡਿੱਠਾ ਡਿੱਠਾ ਯਾਨੀ ਦੇਖਾ, ਡਿੱਠਾ ਦਾ ਮਤਲਬ ਅੱਗੇ, ਔਰ ਵੀ ਇਹ ਸੇਮ ਲਫ਼ਜ਼ ਨੇ ਜਿਹੜੇ ਪੰਜਾਬੀ ਔਰ ਪਾਲੀ ਦੋਨਾਂ ਵਿੱਚ ਬੋਲੇ ਜਾਂਦੇ। ਤੁਰਕੀ ਅਤੇ ਤਾਤਾਰੀ ਅਸਰਾਤ, ਜਿਸ ਵੇਲੇ ਮੁਗਲ ਇੱਥੇ ਤਸ਼ਰੀਫ ਫਰਮਾ ਹੋਏ, ਇਹ ਤਫਸੀਲ ਪੜ੍ਹ ਲੈਣਾ, ਲਫ਼ਜ਼ ਵੇਖੋ ਕਿਹੜੇ ਨੇ ਜਿਹੜੇ ਤੁਰਕੀ ਜ਼ਬਾਨ ਦੇ ਲਫ਼ਜ਼ ਨੇ, ਤੋਪ, ਬਾਰੂਦ, ਚਾਕੂ, ਬੰਦੂਕ, ਕੈਂਚੀ, ਚਿਲਮਚੀ, ਸੀਣੀ, ਇਹ ਥਾਲ ਨੂੰ ਕਹਿੰਦੇ ਨੇ ਸੀਣੀ, ਆਗਾ, ਬੈਗ, ਬੀਬੀ, ਇਹ ਤੁਸੀਂ ਇਹ ਅਰਤੁਗਰਲ ਡਰਾਮਾ ਔਰ ਇਸ ਤੋਂ ਪਹਿਲੇ ਉਹ ਜਿਹੜਾ ਹੂਰਮ ਸੁਲਤਾਨ ਅਤੇ ਫਲਾਂ ਟਿਮਕਾਂ ਡਰਾਮੇ ਲੱਗਦੇ ਸੀ, ਇਹ ਮੋਸਟਲੀ ਲਫ਼ਜ਼ ਹੈ, ਖਾਤੂਨ, ਇਹ ਬੇਗਮ, ਇਹ ਖਾਨਮ, ਇਹ ਸਾਰੇ ਉਹਦੇ ਵਿੱਚ ਸੁਣਦੇ ਹੋਵੋਗੇ, ਇਹ ਗਲੀਚਾ, ਇਹ ਕਾਲੀਨ, ਇਹ ਸਭ ਤੁਰਕੀ ਜ਼ਬਾਨ ਨੇ। ਇਸੇ ਤਰ੍ਹਾਂ ਸਾਡੀਆਂ ਅਵਾਮੀ ਦਾਸਤਾਨਾਂ ਵਿੱਚ ਜਿਹੜੇ ਕਰੈਕਟਰਸ ਨੇ ਉਹਨਾਂ ਦੇ ਨਾਂ ਵੀ ਤੁਰਕੀ ਨੇ, ਮਿਸਾਲ ਦੇ ਤੌਰ 'ਤੇ ਹੀਰ ਦੇ ਪਿਓ ਦਾ ਨਾਂ ਚੂਚਕ, ਇਹ ਤੁਰਕੀ ਲਫ਼ਜ਼ ਹੈ, ਸੋਹਣੀ ਦੇ ਪਿਓ ਦਾ ਨਾਂ ਤੁੱਲਾ, ਇਹ ਵੀ ਤੁਰਕੀ ਦਾ ਲਫ਼ਜ਼ ਹੈ,
ਸੱਸੀ ਦੇ ਪਿਓ ਦਾ ਨਾਂ ਅੱਤਾ ਤੋਬੀ ਜਿਹਨੇ ਉਹਨੂੰ ਪਾਲਿਆ ਸੀ। ਇਹ ਸਭ ਤੁਰਕੀ ਅਲਫਾਜ਼ ਨੇ। ਫਾਰਸੀ ਤੇ ਅਰਬੀ ਅਸਰਾਤ ਜਿਸ ਵੇਲੇ ਅੱਜ ਤੋਂ 1000 ਸਾਲ ਪਹਿਲੇ ਜਦੋਂ ਇਸਲਾਮ ਦੀ ਤਬਲੀਗ ਵਾਸਤੇ ਇਸ ਇਲਾਕੇ ਵਿੱਚ ਸੂਫੀਆ ਕਰਾਮ ਤਸ਼ਰੀਫ ਲਿਆਏ ਤੇ ਸਾਡੇ ਵਿੱਚ ਅਰਬੀ ਅਲਫਾਜ਼ ਦੀ ਭਰਮਾਰ ਹੋਈ। ਕੁਝ ਲਫ਼ਜ਼ ਤੇ ਐਸੇ ਨੇ ਜਿਹੜੇ ਐਜ਼ ਇਟ ਇਜ਼ ਅਰਬੀ ਵਿੱਚੋਂ ਸਾਡੇ ਤੱਕ ਆ ਗਏ, ਮਸਲਨ ਫਜਰ, ਜ਼ੁਹਰ, ਇਸ਼ਾ, ਵਜ਼ੂ, ਸੁਨਤ, ਸਜਦਾ, ਰਕੂ, ਤਕਬੀਰ, ਅੱਲਾਹ, ਮੁਹੰਮਦ, ਇਹ ਸੇਮ ਅਰਬੀ ਲਫ਼ਜ਼ ਸਾਡੇ ਕੋਲ ਟਾਇਜ ਹੋ ਗਏ। ਔਰ ਕੁਝ ਐਸੇ ਨੇ ਜਿਹਦੇ ਵਿੱਚ ਥੋੜ੍ਹਾ ਜਿਹਾ ਤਬਦੀਲੀ ਹੋ ਗਈ। ਮਿਸਾਲ ਦੇ ਤੌਰ 'ਤੇ ਬਸਲ ਅਰਬੀ ਜ਼ਬਾਨ ਦਾ ਲਫ਼ਜ਼ ਹੈ, ਪੰਜਾਬੀ ਵਿੱਚ ਇਹਨੂੰ ਬਸਲ ਕਹਿੰਦੇ ਨੇ, ਪਿਆਜ਼। ਇਸੇ ਤਰ੍ਹਾਂ ਤਰਾਬੀ ਅਰਬੀ ਲਫ਼ਜ਼ ਹੈ, ਅਸਲ ਤਰਾਵੀ ਹੀ, ਲੇਕਿਨ ਪੰਜਾਬੀ ਵਿੱਚ ਤਰਾਬੀਆਂ ਮੁਸ਼ਤਮਿਲ ਹੋ ਗਈਆਂ। ਇਸੇ ਤਰ੍ਹਾਂ ਤਸਬੀ ਅਸਲ ਅਰਬੀ ਲਫ਼ਜ਼ ਹੈ, ਤਸਬੀ ਇਨ ਸ਼ਾਲਾ ਦਾ ਸ਼ਾਲਾ ਬਣ ਗਿਆ, ਸ਼ਾਲਾ ਜਵਾਨੀਆਂ ਮਾਣੇ, ਸ਼ਾਲਾ ਖੁਸ਼ ਰਵੇ। ਇਸੇ ਤਰ੍ਹਾਂ ਬਿਆਨਾ ਇਹ ਬੇ ਆਨਾ ਆਇਨ ਨਾਲ ਹੈ, ਲੇਕਿਨ ਸਾਡੇ ਕੋਲ ਇਹ ਬਿਆਨਾ ਬਣ ਗਿਆ ਵਗੈਰਾ। ਨੈਕਸਟ ਜੀ ਫਾਰਸੀ ਲਫ਼ਜ਼ ਪਲੀਦ ਪੰਜਾਬੀ ਵਿੱਚ ਚੇਂਜ ਹੋ ਕੇ ਪਲੀਤ ਬਣ ਗਿਆ, ਤੁਲਾਈ ਪੰਜਾਬੀ 'ਚ ਤਲਾਈ ਬਣ ਗਿਆ, ਲਿਹਾਫ, ਲੇਫ, ਸ਼ਾਬਾਸ਼, ਸ਼ਾਬਾਸ਼ੇ, ਕੀਸਾ, ਖੀਸਾ, ਜੇਬ ਨੂੰ ਕਹਿੰਦੇ ਨੇ ਪੋਕਿਟ ਨੂੰ, ਸ਼ਬਾਲਾ, ਸਰਬਾਲਾ ਨੂੰ ਕਹਿੰਦੇ ਨੇ। ਇਸੇ ਤਰ੍ਹਾਂ ਜਿਪਸੀ ਅਸਰਾਤ, ਜਿਪਸੀ ਖਾਨਾ ਬਦੋਸ਼ ਕਿਸਮ ਦੇ ਕਬਾਇਲ ਹੁੰਦੇ ਨੇ, ਉਹਨਾਂ ਦੇ ਕਿਸ ਕਿਸਮ ਦੇ ਅਸਰਾਤ ਨੇ, ਪੂਰੀ ਦੁਨੀਆ ਵਿੱਚ ਨੇ ਜਿਹੜੇ ਖਾਨਾ ਬਦੋਸ਼ ਕਬਾਇਲ ਨੇ ਸਾਡੇ ਕੋਲ, ਜਿਸ ਤਰ੍ਹਾਂ ਟੱਪਰੀ ਵਾਸ ਜਾਂ ਝੁੱਗੀ ਵਾਲੇ ਹੁੰਦੇ ਨੇ, ਉਸੇ ਤਰ੍ਹਾਂ ਅਮੈਰੀਕਾ ਵਿੱਚ ਵੀ ਨੇ, ਯੂਰਪ ਵਿੱਚ ਵੀ ਨੇ, ਕੈਨੇਡਾ ਵਿੱਚ ਵੀ ਹੈ ਨੇ, ਜਿਹੜੇ ਇੱਕ ਜਗ੍ਹਾ 'ਤੇ ਮੁਸਤਕਿਲ ਨਹੀਂ ਰਹਿੰਦੇ ਬਲਕਿ ਫਿਰਦੇ ਟੁਰਦੇ ਰਹਿੰਦੇ ਨੇ। ਉਹਨਾਂ ਬਾਰੇ ਵੀ ਕਿਹਾ ਜਾਂਦਾ ਕਿ ਸ਼ਾਇਦ ਇੱਥੋਂ ਪੰਜਾਬ 'ਚੋਂ ਹੀ ਦਰਾਵੜ ਲੋਕ ਉੱਠ ਕੇ ਪੂਰੀ ਦੁਨੀਆ ਵਿੱਚ ਫੈਲੇ ਸੀ, ਜ਼ਿਆਦਾ ਜਿਹੜੇ ਪੰਜਾਬੀ ਲਫ਼ਜ਼ ਨੇ ਉਹਨਾਂ ਜ਼ਬਾਨਾਂ ਵਿੱਚ ਅੱਜ ਤੱਕ ਮੁਸਤਮਿਲ ਨੇ। ਮਿਸਾਲ ਦੇ ਤੌਰ 'ਤੇ ਨੱਕ, ਨਾਕ, ਨੋਜ਼, ਉਸੇ ਤਰ੍ਹਾਂ ਹੀ ਸਿਰ, ਸ਼ਿਰੂ, ਬਾਂਹ, ਬਾਜ਼ੂ, ਬਾਈ, ਕੋਣੀ, ਕੋਨੀ ਵਗੈਰਾ। ਪੁਰਤਗੇਜ਼ੀ ਅਸਰਾਤ ਜਿਸ ਵੇਲੇ ਅੰਗਰੇਜ਼ ਇਸ ਇਲਾਕੇ ਵਿੱਚ ਆਏ 1700 ਸਮਥਿੰਗ ਵਿੱਚ ਈਸਟ ਇੰਡੀਆ ਕੰਪਨੀ ਦੀ ਸੂਰਤ ਵਿੱਚ, ਅਤੇ ਉਹਨਾਂ ਦੇ ਲਫ਼ਜ਼ ਕਿਹੜੇ ਨੇ? ਅਚਾਰ, ਅਨਾਨਾਸ, ਕਾਜੂ, ਤੰਬਾਕੂ, ਅੰਗਰੇਜ਼, ਪੀਪਾ, ਕਪਤਾਨ ਵਗੈਰਾ। ਨੈਕਸਟ ਜੀ ਦਸਵਾਂ ਅੰਗਰੇਜ਼ੀ ਅਸਰਾਤ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸਾਡੀ ਲੈਂਗੁਏਜ ਉੱਤੇ ਜਿਸ ਤਰ੍ਹਾਂ ਭਰਮਾਰ ਹੈ। ਡਾਕਟਰ, ਸਾਡੇ ਕੋਲ ਡਾਕਟਰ ਦਾ ਕੋਈ ਮੁਤਬਾਦਲ ਹਕੀਮ ਲਫ਼ਜ਼ ਹੈ, ਲੇਕਿਨ ਹਕੀਮ ਤੋਂ ਸਾਡੇ ਜ਼ਿਹਨ ਵਿੱਚ ਕੋਈ ਪੁਰਾਣਾ ਜਿਹੜਾ ਹੈ ਯੂਨਾਨੀ ਤਰੀਕਾ ਕਾਰ ਵਾਲਾ, ਡਾਕਟਰ ਵਾਸਤੇ ਸਾਡੇ ਕੋਲ ਕੋਈ ਲਫ਼ਜ਼ ਨਹੀਂ ਹੈ। ਹਸਪਤਾਲ, ਟੇਸ਼ਨ, ਰਬੜ, ਇੰਜਨ, ਟਿਕਟ ਵਗੈਰਾ, ਕਈ ਸੇਮ ਲਫ਼ਜ਼ ਆ ਗਏ ਔਰ ਕਈ ਥੋੜ੍ਹੇ ਜਿਹੇ ਤਬਦੀਲ ਹੋ ਕੇ ਸਾਡੇ ਤੱਕ ਆ ਗਏ। ਪਸ਼ਤੋ ਦੇ ਵੀ ਕੁਝ ਅਸਰਾਤ ਹੈ ਨੇ ਜੀ, ਕਿਉਂਕਿ ਅਫਗਾਨੀਆਂ ਨਾਲ ਵੀ ਸ਼ੁਰੂ ਤੋਂ ਹੀ ਤਲਕ ਰਿਹਾ। ਮਸਲਨ ਮਾੜੀ, ਉਤਲੀ ਮੰਜ਼ਿਲ ਨੂੰ ਕਹਿੰਦੇ ਨੇ ਪਸ਼ਤੋ ਵਿੱਚ, ਸਾਡੇ ਵੀ ਮਾੜੀ ਹਵੇਲੀ ਨੂੰ ਕਹਿੰਦੇ ਨੇ। ਪੌੜੀ ਉਹ ਬੋਲਦੇ ਨੇ, ਸਾਡੇ ਕੋਲ ਵੀ ਪੌੜੀਆਂ ਸੀੜੀ ਦੇ ਮਾਇਨੀ ਵਿੱਚ ਹੀ ਯੂਜ਼ ਹੈ। ਉਰਦੂ ਅਸਰਾਤ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਉਰਦੂ ਦੇ ਜਿਹੜੇ ਜਿਹੜੇ ਲਫ਼ਜ਼ ਸਾਡੇ ਕੋਲ ਮੁਸਤਮਿਲ ਨੇ, ਬਲਕਿ ਉਰਦੂ ਨੂੰ ਤਾਂ ਇੰਝ ਹੀ ਕਹਿਣਾ ਚਾਹੀਦਾ ਕਿ ਉਹਨਾਂ ਨੇ ਸਾਡੇ ਹੀ ਲਫ਼ਜ਼ ਲੈ ਕੇ ਉਹਨਾਂ ਨੂੰ ਪਿਓਰੀਫਾਈ ਕਰਕੇ ਉਰਦੂ ਬਣਾ ਦਿੱਤਾ, ਯਾਨੀ ਅੱਗ ਅਸੀਂ ਬੋਲਦੇ ਸੀ ਉਹਨਾਂ ਨੇ ਆਗ ਬਣਾ ਦਿੱਤਾ, ਭੰਗ ਅਸੀਂ ਬੋਲਦੇ ਸੀ ਉਹਨਾਂ ਭੰਗ ਔਰ ਭਾਂਗ ਦੋਨੋਂ ਲਫ਼ਜ਼ ਯੂਜ਼ ਹੁੰਦੇ ਨੇ। ਬਾਂਦਰ, ਬੰਦਰ, ਤੱਕੜੀ, ਤੱਕੜੀ, ਮਿੱਟੀ, ਮਿੱਟੀ, ਇਸ ਤਰ੍ਹਾਂ ਹੈ। ਮੁੱਕਦੀ ਗੱਲ ਹੈ, ਕੰਕਲੂਜਨ ਜ਼ਰੂਰ ਲਿਖਣਾ ਹੈ, ਮੁੱਕਦੀ ਗੱਲ ਦੀ ਬੋਲਡ ਹੈਡਿੰਗ ਲਿਖ ਕੇ, ਕਿ ਪੰਜਾਬ ਇੱਕ ਕਸੀਰ ਲਿਸਾਨ ਖਿੱਤਾ ਹੈ। ਇੱਥੇ ਅੱਜ ਕੱਲ੍ਹ ਵੀ ਤਿੰਨ ਜ਼ਬਾਨਾਂ ਰਾਇਜ ਨੇ, ਜਿਸ ਜ਼ਬਾਨ ਜਿਸ ਇਲਾਕੇ ਵਿੱਚ ਇੱਕ ਤੋਂ ਜ਼ਿਆਦਾ ਜ਼ਬਾਨਾਂ ਬੋਲੀਆਂ ਜਾ ਰਹੀਆਂ ਹੋਣ, ਉੱਥੇ ਜ਼ਬਾਨਾਂ ਦਾ ਇੱਕ ਦੂਸਰੀ ਕੋਲੋਂ ਅਸਰ ਕਬੂਲ ਕਰਨਾ ਯਕੀਨੀ ਹੁੰਦਾ ਹੈ। ਪੰਜਾਬ ਵਿੱਚ ਮੁਖਤਲਿਫ ਅਦਵਾਰ ਵਿੱਚ ਮੁਖਤਲਿਫ ਕੌਮਾਂ ਆਈਆਂ, ਲਿਹਾਜ਼ਾ ਸਭ ਦੀ ਕੌਮਾਂ ਦੇ ਮਿਲਣ ਨਾਲ ਸਾਡਾ ਇੱਕ ਮਲਟੀ ਕਲਚਰ ਡਿਵੈਲਪ ਹੋ ਗਿਆ। ਸਾਡੀ ਤਹਿਜ਼ੀਬ ਉਹ ਤਮੱਦਨ ਉੱਤੇ ਮੁਖਤਲਿਫ ਤਹਿਜ਼ੀਬਾਂ ਦੇ ਅਸਰਾਤ ਆ ਗਏ, ਜਿਹਦੇ ਵਿੱਚ ਦਰਾਵੜੀ ਆ ਰਿਹਾ, ਯੂਨਾਨੀ, ਅਰਬੀ, ਫਾਰਸੀ, ਅੰਗਰੇਜ਼ੀ ਵਗੈਰਾ ਸਭ ਸ਼ਾਮਿਲ ਨੇ। ਲੇਕਿਨ ਕਮਾਲ ਦੀ ਗੱਲ ਹੈ ਵੇ ਕਿ ਇੰਨੇ ਜ਼ਿਆਦਾ ਅਸਰਾਤ ਦੇ ਬਾਵਜੂਦ ਵੀ ਪੰਜਾਬ ਨੇ ਆਪਣਾ ਤਸ਼ੱਖਸ, ਪੰਜਾਬੀਆਂ ਨੇ ਆਪਣਾ ਤਸ਼ੱਖਸ ਕਾਇਮ ਰੱਖਿਆ। ਪੰਜਾਬੀ ਜ਼ਬਾਨ ਅਸੀਂ ਅੱਜ ਨਹੀਂ ਵੀ ਬੋਲਦੇ, ਲੇਕਿਨ ਫਿਰ ਵੀ 11 ਕਰੋੜ ਪੰਜਾਬੀ ਸਪੀਕਿੰਗ ਲੋਕ ਮੌਜੂਦ ਨੇ, ਔਰ ਇਹ ਦੁਨੀਆ ਦੀ 9ਵੀਂ ਵੱਡੀ ਜ਼ਬਾਨ ਹੈ। ਠੀਕ ਹੈ ਜੀ, ਔਰ ਇਹਦੀ ਵਜ੍ਹਾ ਕੀ ਹੈ ਕਿ ਸਾਡੇ ਕੋਲ ਜਿਹੜੀ ਇੱਕ ਸੋਲਿਡ ਇਹਦੀ ਫਾਊਂਡੇਸ਼ਨ ਹੈ, ਜਿਹੜਾ ਸਾਡੇ ਕੋਲ ਕਲਾਸੀਕਲ ਲਿਟਰੇਚਰ ਹੈ, ਔਰ ਜਿਹੜਾ ਸਾਡੇ ਕੋਲ ਫੋਕ ਲਿਟਰੇਚਰ ਹੈ, ਉਹਦੀ ਵਜ੍ਹਾ ਤੋਂ ਪੰਜਾਬੀ ਜ਼ਬਾਨ ਕਦੀ ਵੀ ਖਤਮ ਨਹੀਂ ਹੋ ਸਕਦੀ। ਇਹਦੇ ਉੱਤੇ ਚਾਹੇ ਲੱਖ ਜ਼ਬਾਨਾਂ ਦੇ ਅਸਰਾਤ ਵੀ ਆ ਜਾਣ, ਲੇਕਿਨ ਫਿਰ ਵੀ ਪੰਜਾਬੀ ਦਾ ਇੱਕ ਅਲੱਗ ਤਸ਼ੱਖਸ ਕਾਇਮ ਹੈ ਔਰ ਹਮੇਸ਼ਾ ਕਾਇਮ ਰਹੇਗਾ। ਹਾਂਜੀ, ਇਸ ਹਵਾਲੇ ਨਾਲ ਕੋਈ ਕੁਐਸਚਨ?
ਪਾਲੀ ਜ਼ੁਬਾਨ ਜਿਹੜੀ ਤੁਸੀਂ ਬੁੱਤ ਮਤਾ ਦੱਸੀ ਹੈ ਰਿਗਵੇਦ ਤੋਂ ਬਾਅਦ ਦੀ ਹੈ ਜੀ ਜੀ ਰਿਗਵੇਦ 1000 ਕਬਲ ਮਸੀਹ ਦਾ ਹੈ ਨਾ ਤੇ ਇਹਦਾ ਜ਼ਮਾਨਾ ਹੈ ਤਕਰੀਬਨ ਸਿਕੰਦਰ ਆਜ਼ਮ ਤੋਂ ਲੈ ਕੇ 326 ਕਬਲ ਮਸੀਹ ਤੋਂ ਲੈ ਕੇ 50 ਈਸਵੀ ਤੱਕ 326 BC ਤੋਂ ਲੈ ਕੇ 50 AD ਤੱਕ ਇਹਦਾ ਜ਼ਮਾਨਾ ਜੀ ਤੁਹਾਂ ਕੱਲ ਦੱਸਿਆ ਰਿਗਵੇਦ ਹੈ ਹਿੰਦੂਆਂ ਦੀ ਸਭ ਤੋਂ ਕਦੀਮ ਕਿਤਾਬ ਹੈ ਤੇ ਮਤਲਬ ਕਿ ਹਿੰਦੂਇਜ਼ਮ ਪੁਰਾਣਾ ਹੈ ਬੁੱਤ ਮਤ ਤੋਂ ਜੀ ਜੀ ਬਿਲਕੁਲ ਪੁਰਾਣਾ ਨੋ ਡਾਊਟ ਇਹ ਤੇ ਬਹੁਤ ਸਾਰੇ ਜਿਸਲੇ ਬੁੱਧ ਮਤ ਮਜ਼ਹਬ ਜਦੋਂ ਆਇਆ ਹੈ ਨਾ ਲੱਖਾਂ ਦੇ ਹਿਸਾਬ ਨਾਲ ਹਿੰਦੂਆਂ ਨੇ ਬੁੱਧ ਮਤ ਮਜ਼ਹਬ ਕਬੂਲ ਕੀਤਾ ਹੈ ਸਹੀ ਹੈ ਐਸੇ ਲਈ ਉਹ ਹਿੰਦੂ ਸਿੱਖਾਂ ਤੇ ਬੁੱਧ ਮਤਾਂ ਨੂੰ ਆਪਣੇ ਵਿੱਚ ਹੀ ਗਿਣਦੇ ਨੇ ਆਪਣੇ ਕਨਸਟੀਟਿਊਸ਼ਨ ਚ ਵੀ ਜੀ ਜੀ ਬਿਲਕੁਲ ਇਸ ਤਰ੍ਹਾਂ ਹੀ ਅਸਲ 'ਚ ਹਿੰਦੂਆਂ ਦੇ ਵਿੱਚ ਜਿਹੜਾ ਹੈ ਨਾ ਉਹ ਮਲਟੀ ਖੁਦਾਵਾਂ ਦੀ ਇਬਾਦਤ ਦਾ ਤਸੱਵਰ ਉਹ ਬੁੱਧਾਂ ਵਿੱਚ ਨਹੀਂ ਹੈ ਬੁੱਧਾਂ ਵਿੱਚ ਵੀ ਜਿਹੜਾ ਨਾ ਇੱਕ ਖੁਦਾ ਦਾ ਤਸੱਵਰ ਮੌਜੂਦ ਹੈ ਇਸ ਵਜ੍ਹਾ ਤੋਂ ਨਾ ਉਹਨਾਂ ਜਿਹੜਾ ਜ਼ਾਤ ਪਾਤ ਦਾ ਸਿਸਟਮ ਹੈ ਸ਼ੂਦਰ ਵੇਸ਼ ਤੇ ਖਸ਼ਤਰੀ ਤੇ ਉਹ ਜਿਹੜਾ ਸਭ ਤੋਂ ਪਹਿਲੇ ਜਿਹੜਾ ਬਿਲਕੁਲ ਲੋਅਰ ਇਹਨਾਂ ਦੀ ਕਾਸਟ ਹੈ ਨਾ ਸ਼ੂਦਰ ਇਹਨਾਂ ਨੇ ਬੁੱਧ ਮਤ ਮਜ਼ਹਬ ਕਬੂਲ ਕੀਤਾ ਸੀ ਇਸਲਾਮ ਜਦੋਂ ਆਇਆ ਉਸ ਵੇਲੇ ਵੀ ਸਭ ਤੋਂ ਪਹਿਲੇ ਜਿਹੜੇ ਹਿੰਦੂ ਤਬਕੇ ਨੇ ਇਸਲਾਮ ਕਬੂਲ ਕੀਤਾ ਉਹ ਸ਼ੂਦਰ ਸੀ ਉਹਦੀ ਵਜ੍ਹਾ ਇਹ ਹੈ ਕਿ ਹਿੰਦੂਆਂ ਵਿੱਚ ਸ਼ੂਦਰਾਂ ਨੂੰ ਔਰ ਜਿਹੜਾ ਦੂਸਰਾ ਉਹ ਖੱਤਰੀ ਜਿਹੜੇ ਨੇ ਉਹਨਾਂ ਨੂੰ ਕੋਈ ਮੁਕਾਮੋ ਮਰਤਬਾ ਹਾਸਲ ਨਹੀਂ ਸੀ ਇਹਨਾਂ ਮਜ਼ਹਬਾਂ ਨੇ ਆ ਕੇ ਲੋਕਾਂ ਦੀ ਇਨਸਾਨੀਅਤ ਦੀ ਇਨਸਾਨ ਦੋਸਤੀ ਦੀ ਗੱਲ ਕੀਤੀ ਇਹਨਾਂ ਮਜ਼ਾਹਿਰ ਨੇ ਬੁੱਧਿਜ਼ਮ ਨੇ ਵੀ ਇਸਲਾਮ ਨੇ ਵੀ ਔਰ ਉਸ ਤੋਂ ਬਾਅਦ ਸਿੱਖਇਜ਼ਮ ਨੇ ਵੀ ਤੇ ਲੋਕਾਂ ਨੇ ਫਿਰ ਧੜਾ ਧੜ ਹਿੰਦੂਇਜ਼ਮ ਛੱਡ ਕੇ ਇਹਨਾਂ ਮਜ਼ਹਬਾਂ ਵੱਲ ਮਤਵਜੋ ਹੋਣਾ ਸ਼ੁਰੂ ਕਰ ਦਿੱਤਾ ਜੀ ਠੀਕ ਹੈ ਜੀ ਮੈਂ ਇਹਨੂੰ ਬੰਦ ਕਰਨਾ ਫਿਰ ਦੂਸਰਾ ਸਟਾਰਟ ਕਰਨਾ ਉਹਦਾ ਤੁਹਾਨੂੰ ਦੱਸ ਦਿੰਦਾ